ਪਿਓਰ ਲੁੱਡਨ ਦਾ ਤੇ ਨੀਲੀ ਦਾ ਮਾਲ ਹੈ ਭਾਈ। ਇਹ ਫੰਡਰਾਂ ਝੋਟੀਆਂ ਲਿਆਉਨੇ ਆ ਤੇ ਗੱਭਣਾ ਕਰਕੇ ਦੇਨੇ ਆ। ਅੱਛਾ ਜੀ ਜੀ ਭਾਜੀ ਇਹ 0308 69490 ਨੰਬਰ ਹੈ ਸਾਡਾ ਤੇ ਭਾਈ ਇਹ ਲੁੱਡਨ ਦਾ ਮਾਲ ਹੈ ਪਿਓਰ। ਕਿੰਨੀਆਂ ਝੋਟੀਆਂ ਸੇਲ ਕੀਤੀਆਂ ਨੇ ਅੱਜ? ਭਾਜੀ ਅੱਜ ਝੋਟੀਆਂ 6 ਝੋਟੀਆਂ ਸੇਲ ਕੀਤੀਆਂ ਨੇ। ਕਿਹਨੂੰ ਸੇਲ ਕੀਤੀਆਂ ਨੇ? ਭਾਜੀ ਇਹ ਮੀਆਂ ਵਾਲੀ ਬੰਗਲੇ ਤੋਂ ਸਾਡੇ ਮਹਿਮਾਨ ਆਏ ਨੇ, ਇਹਨਾਂ ਨੂੰ ਸੇਲ ਕੀਤੀਆਂ ਨੇ। ਇਹਨਾਂ ਭਾਈ ਤਸੱਲੀ ਕੀਤੀ ਹੈ। ਕੀ ਰੇਟ ਤੇ ਦਿੱਤਾ ਇਹਨਾਂ ਨੂੰ ਭਾਈ 700 ਤੇ 80 ਰੁਪਏ ਕਿਲੋ ਹਾਂ ਤੋਲ ਕੇ ਝੋਟੀਆਂ ਦਿੱਤੀਆਂ। ਤੁਹਾਡਾ ਐਡਰੈਸ ਕੀ ਹੈ? ਤੁਹਾਡਾ ਲੋਕੇਸ਼ਨ ਕਿੱਥੇ ਹੈ? ਭਾਈ ਸਾਡਾ ਐਡਰੈਸ ਹੈ 0308 69490 ਨੰਬਰ ਹੈ ਸਾਡਾ। ਪਠਾਨਕੇ ਚੀਮਾ ਮਲੰਗ ਡੇਰੀ ਫਾਰਮ, ਅਹਿਮਦਨਗਰ ਚੱਠੇ ਦੇ ਨਾਲ ਹੈ। ਪਠਾਨਕੇ ਚੀਮਾ ਮਲੰਗ ਡੇਰੀ ਫਾਰਮ।